मम्मा मैं सफाइयां कर रही हूँ, उपरले शीशियां ते मेरा हाथ नहीं पहुंचा, प्लीज मेरी हेल्प करा दो। हाँ जी जरूर। बैल रे मुंडिया, सुननी कुड़िए, साडे घर रवाज है नहीं है मर्दा को काम कराउण दा। अज कल दिया सुहाणियां दे बहाने वेख लो, आखे मेरा हाथ नहीं पहुंचण दिया। नाल दे कमरे च टेबल पिया, चुक उत्ते कुर्सी रख ते चल, मिंटो मिंट लग जाने सारे जाले। लगी समझ? नाले मेरी गल सुन ला, तेरे पेक्या च रवाज होगा, उत्थों दियां जनानियां लाउंदियां होणगियां मर्दां थले, साडे रवाज है नहीं। सुनी गल, नाले तू वी पल्ले बन ला। तू की वेला है? मेरी गल सुन, रसोई च जा, उत्थों जाके चार प्याज अदरक ते करद लैके आ, ते नाले गल सुन, एवें हुण थाली ना चुकी लियाई, प्लेट च लैके आई। ਜਾਣਾ ਨਹੀਂ ਆ, ਇਹ ਮੁਰਤ ਕਢਾਉਣਾ ਹੈ। ਜਾਣਾ ਆ ਜਾਣਾ ਆ। ਹਾਂਜੀ ਸਰਕਾਰ, ਹੋ ਗਿਆ ਸਫਾਈਆਂ ਫਿਰ? ਹਾਂਜੀ ਤੁਹਾਡੇ ਸਾਹਮਣੇ ਹੀ ਹੈ। ਉਹ ਤਾਂ ਹੈ, ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਸੀ। ਦੋ ਪੁੱਛੋ ਜਨਾਬੇ ਯਾਰਾ। ਭਲਾ ਮੈਂ ਮੰਮੀ ਨੂੰ ਤੁਹਾਡੇ ਬਾਰੇ ਕੀ ਕਹਿਤਾ ਜੋ ਮੇਰੇ ਪਿਛਲਿਆਂ ਤੱਕ ਪਹੁੰਚ ਗਏ? ਉਹ ਛੱਡੋ ਯਾਰ, ਜੇ ਕਹਿਤਾ ਤਾਂ ਕੀ ਹੋ ਗਿਆ, ਤੁਹਾਡਾ ਸੂਰ ਤਾਂ ਨਹੀਂ ਮੈਲਾ ਹੋ ਗਿਆ? ਨਿੱਕੀਆਂ ਨਿੱਕੀਆਂ ਗੱਲਾਂ ਦੀ ਪਰਵਾਹ ਨਹੀਂ ਕਰੀਦੀ, ਅਜੇ ਜ਼ਿੰਦਗੀ ਬੜੀ ਵੱਡੀ ਹੈ ਮੇਰੇ ਦੋਸਤ। ਤੁਹਾਡੇ ਘਰ ਬਾਰੇ ਇੱਕ ਗੱਲ ਦਾ ਪਤਾ ਲੱਗਾ, ਨਾਲੇ ਤੁਹਾਡੇ ਘਰ ਦੇ ਮਰਦ ਜਨਾਨੀਆਂ ਦੇ ਮਗਰ ਨਹੀਂ ਲੱਗਦੇ। ਅੱਛਾ ਜੀ, ਨਾਲੇ ਥਾਲੀ ਥੂਲੀ ਨਾ ਲੈ ਕੇ ਆਈ, ਪਲੇਟ ਲੈ ਕੇ ਆਈ। ਉਹ ਤੇਰੀ ਵੀ ਮਜ਼ਾਕ ਕਰਦੀ, ਸਮਝਾ। ਹਾਹਾਕਾਰ ਮੱਚੀ ਆ ਦੁਨੀਆ ਤੇ, ਕੁਝ ਨਹੀਂ ਹੋ ਸਕਦਾ ਲੋਕਾਂ ਦਾ। ਹੁਣ ਅਖਬਾਰ ਚ ਘੱਟ ਵੜਿਆ ਕਰ, ਜਾ ਕੋ ਕੰਮ ਧੰਦਾ ਕਰ ਲਾ। ਹਾਹਾਕਾਰ ਮੱਚੀ ਆ, ਮੈਂ ਤਾਂ ਭੁੱਲ ਹੀ ਜਾਣਾ, ਹਾਹਾਕਾਰ ਤਾਂ ਮੇਰੇ ਘਰ ਵਿੱਚ ਆ। ਵਕੀ ਕਿਆ ਹੀ? ਕੁਝ ਨਹੀਂ ਕੁਝ ਨਹੀਂ। ਇਸ ਤੋਂ ਬੜੀਆਂ ਕੋਸਾਂ ਚੰਡਣ ਨਹੀਂ ਆ, ਅੱਧਾ ਦੀਆਂ ਤੇ ਕੰਟਰੋਲ ਕਰਿਆ ਕਰ, ਨਹੀਂ ਤਾਂ ਕਰਨਾ ਆਉਂਦਾ ਮੈਨੂੰ। ਸੌਰੀ ਮੰਮਾ, ਸੌਰੀ। ਮੰਮਾ ਇੱਕ ਗੱਲ ਕਰਨੀ ਸੀ ਮੈਂ ਤੁਹਾਡੇ ਨਾਲ। ਬੋਲ। ਕੱਲ ਰੱਖੜੀ ਏ, ਮੈਂ ਸੋਚਦੀ ਸੀ ਕਿ ਵੀਰਾਂ ਲਈ ਚਾਂਦੀ ਦੀ ਰੱਖੜੀ ਤੇ ਕੱਪੜੇ ਲੈ ਲੈਣ। ਛੋਟੇ ਆ ਨਾ, ਪਹਿਲੀ ਪਹਿਲੀ ਰੱਖੜੀ ਏ, ਉਡੀਕ ਕਰਦੇ ਹੋਣਗੇ, ਨਾਲੇ ਖੁਸ਼ ਵੀ ਕਿੰਨਾ ਹੋਣਗੇ। ਨਾ ਖੁਸ਼ ਹੋਣ, ਨਿੱਕੇ ਨਿੱਕੇ ਜਵਾਕ ਦੁੱਧ ਚੁੰਘਦੇ। ਖੁਸ਼ ਹੋ ਜਾਣਗੇ, ਚੁੱਪ ਕਰਕੇ ਧਾਗੇ 'ਚ ਲੈ ਜਾ, ਕੋਈ ਲੋੜ ਨਹੀਂ ਉਹਦੇ ਚਾਂਦੀ ਦੇ ਪੈਸੇ ਖਰਚਣ ਦੀ। ਨਾਲੇ ਮੇਰੀ ਗੱਲ ਸੁਣਨੀ, ਤੇਰਾ ਇੰਨਾ ਦਿਮਾਗ ਨਹੀਂ ਕੰਮ ਕਰ ਸਕਦਾ, ਜ਼ਰੂਰ ਉਹਨਾਂ ਨੇ ਮੰਗੇ ਹੋਣੇ। ਸ਼ਰਮ ਨਹੀਂ ਆਉਂਦੀ ਧੀ ਭੈਣ ਕੋਲ ਜੇ ਮੰਗਣ ਲੱਗੇ? ਮੰਮਾ ਉਹਨਾਂ ਨੇ ਕੀ ਮੰਗਣਾ? ਹੁਣ ਤੂੰ ਮੇਰੇ ਨਾਲ ਜਵਾਨ ਲੜਾਏਂਗੀ? ਕੁੜਤੇ ਕੋਈ ਕੰਮ ਕਾਰ ਕਰ ਲਾ, ਜਾਮੀ ਗਈ ਮੇਰੇ ਸਰਾਣੇ। ਹਾਂ ਕਿੱਧਰ ਨੂੰ ਮੂੰਹ ਚੱਕਿਆ? ਮੰਮੀ ਉਹ ਰੱਖੜੀ ਆ ਨਾ। ਰੱਖੜੀ ਆ, ਮੈਨੂੰ ਵੀ ਪਤਾ ਹੈ, ਸ਼ਰਮ ਨਹੀਂ ਆਉਂਦੀ ਭੈਣ ਨੇ ਰੱਖੜੀ ਬੰਨਣ ਆਉਣਾ ਹੈ, ਆਪ ਹੀ ਜਾਣਾ ਹੈ, ਆ ਦੋ ਘੰਟੇ ਮੋੜ ਆਇਓ, ਰੱਖ ਦੇ ਬੈਗ, ਬੈਗ ਕਿਹਨੂੰ ਫੜਿਆ? ਰੱਖ ਰੱਖ ਦੇ ਜਿੰਦਾ ਕਿੱਦਾਂ ਜਨਾਨੀ ਆ। ਹੋਰ ਫਿਰ ਗਗਨ, ਕੰਮ ਕਾਰ ਕਿੱਦਾਂ ਚੱਲਦਾ? ਵਧੀਆ ਚੱਲਦਾ ਜੀ। ਸਤਿ ਸ਼੍ਰੀ ਅਕਾਲ, ਕਿੱਦਾਂ ਮੇਰਾ ਪੁੱਤ?
ਕਿੱਥੇ ਗਈ ਸੀ ਬਾਬੂ ਖੇਡਣ ਗਈ ਚੱਲ ਜਗਨ ਪਹਿਲਾਂ ਤੇਰੇ ਰੱਖੜੀ ਬੰਨ ਲਈਏ ਭੈਣ ਭਰਾਵਾਂ ਦੀ ਰੱਖੜੀ ਸੱਚੇ ਰਿਸ਼ਤੇ ਦੀ ਰੱਖੜੀ ਭੈਣ ਭਰਾਵਾਂ ਦੇ ਪਿਆਰ ਨੂੰ ਐਵੇਂ ਤੋਲੋ ਨਾ ਤੱਕੜੀ ਸੱਚੇ ਰਿਸ਼ਤੇ ਦੀ ਰੱਖੜੀ ਭੈਣ ਭਰਾਵਾਂ ਦੀ ਭੈਣ ਭਰਾ ਦਾ ਪਿਆਰ ਛੁਪਿਆ ਹੁੰਦਾ ਰੱਖੜੀ ਦੇ ਵਿੱਚ ਤਾਂ ਹੀ ਤੇ ਇੰਨੀ ਦੂਰੋਂ ਚੱਲ ਕੇ ਆਉਂਦੀਆਂ ਨੇ ਭੈਣਾਂ ਜ਼ਿੰਦਗੀ ਦੀ ਇੱਕ ਸੁਨਹਿਰੀ ਯਾਦ ਭੈਣ ਭਰਾਵਾਂ ਦੀ ਰੱਖੜੀ ਸੱਚੇ ਰਿਸ਼ਤੇ ਦੀ ਰੱਖੜੀ ਭੈਣ ਭਰਾਵਾਂ ਦੇ ਪਿਆਰ ਨੂੰ ਐਵੇਂ ਤੋਲੋ ਨਾ ਤੱਕੜੀ ਕਿੰਨਾ ਪਿਆਰਾ ਹੈ ਦਿਨ ਭੈਣ ਭਰਾਵਾਂ ਦੀ ਯਾਦ ਹੈ ਕਿ ਜ਼ਿੰਦਗੀ ਦੀ ਜੋ ਬਾਰ ਬਾਰ ਆਉਂਦਾ ਰਹੇ ਤੇ ਇਸੇ ਤਰ੍ਹਾਂ ਹੀ ਮੁਲਾਕਾਤਾਂ ਹੁੰਦੀਆਂ ਰਹਿਣ ਸੱਚ ਮੰਮਾ ਮੈਨੂੰ ਇਹਨਾਂ ਨੇ ਵੀ ਜ਼ੋਰ ਲਾਇਆ ਕਿ ਨੀਰਾਂ ਲਈ ਚੰਦ ਦੀ ਰੱਖੜੀ ਲੈ ਜਾ ਤੇ ਉਧਰ ਵਾਲੀ ਮੰਮਾ ਨੇ ਵੀ ਕਿਹਾ ਕਿ ਤੇ ਪਹਿਲੀ ਵਾਰੀ ਚੱਲੀ ਹੈ ਭਰਾਵਾਂ ਲਈ ਸੂਟ ਲੈ ਜਾ ਤੇ ਮੈਂ ਉਹਨਾਂ ਨੂੰ ਮਨਾ ਕਰਤਾ ਇਸੇ ਗੱਲੋਂ ਮੇਰੇ ਨਾਲ ਗੁੱਸੇ ਹੋ ਗਏ ਨਾ ਪੁੱਤ ਨਾਰਾਜ਼ ਨਹੀਂ ਕਰੀਦਾ ਉਹ ਵੀ ਤੇਰੀ ਮਾਂ ਹੈ ਚੁੱਕ ਕੇ ਧਾਗੇ 'ਚ ਲੈ ਜਾ ਕੋਈ ਲੋੜ ਨਹੀਂ ਉਹਦੇ ਚਾਂਦੀ ਦੇ ਪੈਸੇ ਖਰਚਣ ਦੀ ਸਗੋਂ ਹੁਣ ਮੈਂ ਨਹੀਂ ਉਹ ਤੇਰੀ ਮਾਂ ਹੈ ਕਦੀ ਵੀ ਨਾਰਾਜ਼ ਨਹੀਂ ਕਰਨਾ ਉਹਨਾਂ ਨੂੰ ਤੇ ਇਹ ਤੁਹਾਡੇ ਆਉਣ ਦੀ ਸਾਨੂੰ ਬਹੁਤ ਖੁਸ਼ੀ ਹੋਈ ਹੈ ਧੀਆਂ ਨੂੰ ਦਈਦਾ ਹੁੰਦਾ ਲਈਦਾ ਨਹੀਂ ਹੁੰਦਾ ਚੱਲ ਮੇਰੀ ਗੱਲ ਸੁਣਨੀ ਤੇਰਾ ਇੰਨਾ ਦਿਮਾਗ ਨਹੀਂ ਕੰਮ ਕਰ ਸਕਦਾ ਜ਼ਰੂਰ ਉਹਨਾਂ ਨੇ ਮੰਗੇ ਹੋਣੇ ਉੱਠ ਸਰਦਾਰੀਏ ਧੀ ਨੂੰ ਦੇ ਸ਼ਗਨ ਪਹਿਲੀ ਵਾਰੀ ਸੁੱਖ ਨਾਲ ਲੈ ਕੇ ਆਈ ਆਪਣੇ ਭਰਾਵਾਂ ਵਾਸਤੇ ਰੱਖੜੀਏ ਆਹ ਪੁੱਤ ਨਹੀਂ ਮੰਮਾ ਨਹੀਂ ਨਹੀਂ ਪੁੱਤ ਰੱਖ ਇਹ ਪਿਆਰ ਹੁੰਦਾ ਵਾ ਉੱਤੇ ਸਾਡੇ ਵੱਲੋਂ ਨਹੀਂ ਤੇਰੇ ਵੀਰਾਂ ਵੱਲੋਂ ਪਿਆਰ ਹੈ ਤੇ ਉਂਝ ਅਸੀਂ ਚਾਹੁੰਦੇ ਤੁਸੀਂ ਅੱਜ ਸਾਡੇ ਕੋਲ ਰਹਿੰਦੇ ਪਰ ਹੁਣ ਸਾਡਾ ਕੋਈ ਹੋਰ ਨਹੀਂ ਹੈ ਸੌ ਗੱਲਾਂ ਹੁੰਦੀਆਂ ਕਰਾਰੀਆਂ ਕਰਨ ਵਾਲੀਆਂ ਰਾਤ ਬਹਿੰਦੇ 200 ਫੁੱਲ ਦੇ ਚਾਹੁੰਦੇ ਤਾਂ ਡੈਡੀ ਅਸੀਂ ਵੀ ਇਹੋ ਸਾਂ ਪਰ ਘਰੇ ਭੈਣ ਨੇ ਰੱਖੜੀ ਬੰਨਣ ਹੋਣਾ ਤਾਂ ਸਾਨੂੰ ਜਾਣਾ ਪੈਣਾ ਚਲੋ ਤੁਹਾਡੀ ਖੁਸ਼ੀ ਹੈ ਅਸੀਂ ਰੋਕ ਵੀ ਨਹੀਂ ਸਕਦੇ ਸਾਲ ਤੋਂ ਤੁਹਾਨੂੰ ਆਪਣੇ ਘਰ ਬਾਰੇ ਤੇ ਆਪ ਨੂੰ ਦੇਖਣਾ ਪੈਂਦਾ ਸਭ ਕੁਛ ਤੇ ਪੁੱਤਰ ਇੱਕ ਗੱਲ ਤੂੰ ਵੀ ਆਪਣੇ ਪੱਲੇ ਬੰਨ ਲਾ ਹੁਣ ਤੂੰ ਸਹੁਰੇ ਘਰ ਵਿੱਚ ਨੂੰਹ ਬਣ ਕੇ ਨਹੀਂ ਰਹਿਣਾ ਧੀ ਬਣ ਕੇ ਰਹਿਣਾ ਹੁਣ ਤੇਰੀ ਮਾਂ ਇਹ ਨਹੀਂ ਆ ਹੁਣ ਤੇਰੀ ਸੱਸ ਹੀ ਤੇਰੀ ਮਾਂ ਆ ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਸਾਰੀ ਜ਼ਿੰਦਗੀ ਕੱਟਣੀ ਚੰਗਾ ਡੈਡੀ ਜੀ ਹੁਣ ਸਾਨੂੰ ਇਜਾਜ਼ਤ ਦਿਓ ਚੱਲੀਏ ਬਰਦਰ ਜੀ ਚੰਗਾ ਪੁੱਤਰ ਜਿੰਨਾ ਸਿੱਖਿਆ ਜ਼ਿੰਦਗੀ ਵਿੱਚ ਇਸ ਪਰਿਵਾਰ 'ਚੋਂ ਹੁਣ ਇਸ ਪਰਿਵਾਰ 'ਚ ਜਾ ਕੇ ਉਹ ਸਾਰਾ ਆਪਣੇ ਪਰਿਵਾਰ ਦੇ ਵਾਂਗ ਜਿਵੇਂ ਇੱਥੇ ਸਲੀਕੇ ਨਾਲ ਜ਼ਿੰਦਗੀ ਕੱਟੀ ਆ ਇਸ ਤਰ੍ਹਾਂ ਹੀ ਉੱਥੇ ਖੁਸ਼ੀਆਂ ਭਰੀ ਜ਼ਿੰਦਗੀ ਕੱਟਣੀ ਆ ਹੁਣ ਉਸ ਘਰ ਦੀ ਨੂੰਹ ਨਹੀਂ ਧੀ ਬਣ ਕੇ ਰਹਿਣਾ ਤੇ ਸੱਸ ਨੂੰ ਹਮੇਸ਼ਾ ਮਾਂ ਬਣਨਾ ਠੀਕ ਭੈਣ ਭਰਾਵਾਂ ਦੀ ਰੱਖੜੀ ਦਿਲ ਦੇ ਚਾਵਾਂ ਦੀ ਰੱਖੜੀ ਭੈਣ ਭਰਾਵਾਂ ਦੀ ਰੱਖੜੀ ਸੱਚੇ ਰਿਸ਼ਤੇ ਦੀ ਰੱਖੜੀ ਭੈਣ ਭਰਾਵਾਂ ਦੇ ਪਿਆਰ ਨੂੰ ਐਵੇਂ ਤੋਲੋ ਨਾ ਤੱਕੜੀ ਐਵੇਂ ਤੋਲੋ ਨਾ ਤੱਕੜੀ ਭੈਣ ਭਰਾ ਦਾ ਰਿਸ਼ਤਾ ਜਗ ਤੇ ਹੁੰਦਾ ਬੜਾ ਅਨੋਖਾ ਭੈਣ ਭਰਾ ਦਾ ਰਿਸ਼ਤਾ ਜਗ ਤੇ ਹੁੰਦਾ ਬੜਾ ਅਨੋਖਾ ਸਭ ਕੁਝ ਮਿਲ ਜਾਂਦਾ ਏ ਜ਼ਿੰਦਗੀ 'ਚ ਇਹ ਨਾ ਮਿਲਦਾ ਸੌਖਾ ਸਭ ਕੁਝ ਮਿਲ ਜਾਂਦਾ ਭਾਬੀ ਕਿੱਥੇ ਚੱਲ ਗਏ ਸਾਰੇ ਮੈਂ ਤੇ ਹੁਣ ਅੰਦਰ ਵੀ ਆ ਗਈ ਕੋਈ ਤਾਂ ਵੈਲਕਮ ਕਰ ਲਓ ਮੰਮੀ ਭਾਬੀ ਜਸਲੀਨ ਕੀ ਹਾਲ ਹੈ ਭਾਬੀ ਭਾਬੀ ਤੂੰ ਰੱਖ
जसलीन प्रीत हसी जाएगी के भैन नहीं चाह भी जाएगी ले मेरी भैन आई मैं अपने चाह लेके आई जी वे कि डोरे पाती है पर मैं भैन नहीं देने मम्मी पास करो एवं करो हाँ मम्मी मैं एक गल दसनी सी मैं सारे नहीं ना कपड़े लेके आई हूँ मैं तो अपनी सस नूं कहता वीरे का नवा नवा ब्याह होया सारे वास्ते कपड़े लेके जाना फिर की सी 10 मिनट च आ गए कपड़े चंगा किता तो मांग ले ओदा तो देने सी शर्मा ने पर मैं एक गल ते तन्नू नाराज है आ कि तू धागे चुक ले आई चांदी दी रखड़ी लियानी सी वाह मम्मी जदों इहो गल तुहानूं प्रीत ने कही है ना तां तुसीं इसे धागे दी तारीफ करदे गया सी कि इहनूं की होया शर्मसार पक्षपात महसूस होया समाज का ही दोगला पड़ना है कि दो अलग अलग वतीरे मम्मी जरा सोचो जे यही कुछ ती नाल होया हुंदा तां पुत बस और शर्मिंदा करो मेनू चल नहीं जसलीन रखड़ी बन भी लो सुन सुन पहले भाभी का मुंह मिठा करा सदके जावा असि तो समझ गए आओ तुहानू भी समझाइए रखड़ी सच्चे रिश्ते दी रखड़ी भैन परावां दे प्यार नू एवें तोलो ना तकड़ी एवें तोलो ना तकड़ी भैन भरा दा रिश्ता जगते हुंदा बड़ा अनोखा भैन भरा दा रिश्ता जगते हुंदा बड़ा अनोखा सब कुछ मिल जांदा है जिंदगी च ए ना मिलदा सौखा सब कुछ मिल जांदा है जिंदगी च ए ना मिलदा सौखा भैन भरावां दी रखड़ी दिल दिया चावा दी रखड़ी भैन परावा दी रखड़ी सच्चे रिश्ते दी रखड़ी